ਹੈਲੋ ਦੋਸਤੋ, ਅੱਜ ਮੈਂ ਕੁਝ ਇਸ ਅਜਿਹੇ ਪਲਾਂਟ ਤੁਹਾਨੂੰ ਦੱਸਾਂਗਾ ਜੋ ਕਿ ਤੁਸੀਂ ਕਟਿੰਗ ਦੇ ਨਾਲ ਵੀ ਲਗਾ ਸਕਦੇ ਹੋ ਤੇ ਉਸ ਨੂੰ ਜੜ੍ਹਾਂ ਤੋਂ ਅਲੱਗ ਕਰਕੇ ਵੀ ਆਪਣੇ ਗਾਰਡਨ ਵਿੱਚ ਲਗਾ ਸਕਦੇ ਹੋ। ਇੱਕ ਤੋਂ ਦੋ ਕਰ ਸਕਦੇ ਹੋ। ਸਭ ਤੋਂ ਪਹਿਲੇ ਪਲਾਂਟ ਦੀ ਗੱਲ ਕਰਾਂ ਤਾਂ ਦੋਸਤੋ ਉਹ ਹੈ ਕ੍ਰੋਟਨ ਪਲਾਂਟ। ਕ੍ਰੋਟਨ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਬੜੇ ਪੱਤਿਆਂ ਦੇ ਵਿੱਚ ਔਰ ਇੱਕ ਇਸ ਤਰ੍ਹਾਂ ਦੇ ਡਿਜ਼ਾਈਨਿੰਗ ਪੱਤਿਆਂ ਦੇ ਵਿੱਚ। ਦੋਸਤੋ ਇਸ ਨੂੰ ਤੁਸੀਂ ਬੜੀ ਈਜ਼ੀਲੀ ਇੱਕ ਤੋਂ ਦੋ ਕਰ ਸਕਦੇ ਹੋ। ਇਸ ਦੀ ਕਟਿੰਗ ਵੀ ਫਰਵਰੀ ਵਿੱਚ ਲਗਾ ਕੇ ਕਰ ਸਕਦੇ ਹੋ ਤੇ ਤੁਸੀਂ ਇਸ ਨੂੰ ਜੜ੍ਹਾਂ ਤੋਂ ਵੀ ਅਲੱਗ ਕਰਕੇ ਲਗਾ ਸਕਦੇ ਹੋ। ਸੈਕਿੰਡ ਨੰਬਰ ਹੈ ਇਹ ਐਰਿਕਾ ਪਾਮ। ਦੋਸਤੋ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਕਿੰਨੇ ਸਾਰੇ ਸ਼ੂਟਸ ਹਨ। ਤੁਸੀਂ ਇਸ ਨੂੰ ਰਿਪੋਰਟ ਕਰਨਾ ਹੈ ਤਾਂ ਇਸ ਨੂੰ ਜੜ੍ਹਾਂ ਦੇ ਵਿੱਚੋਂ ਅਲੱਗ ਕਰ ਦਿਓ ਤੇ ਨਿਊ ਮਿੱਟੀ ਦੇ ਵਿੱਚ ਲਗਾ ਦਿਓ ਤੇ ਤੁਹਾਡਾ ਇਹ ਵੀ ਪਲਾਂਟ ਇੱਕ ਤੋਂ ਦੋ ਹੋ ਜਾਵੇਗਾ। ਇਹ ਟੇਬਲ ਤੇ ਰੱਖਣ ਵਾਲਾ ਐਰਿਕਾ ਪਾਮ ਹੁੰਦਾ ਹੈ, ਉਹ ਹੈ ਛੋਟਾ ਜਿਹਾ। ਇਹ ਦੇਖੋ, ਇਹ ਵੀ ਐਰਿਕਾ ਪਾਮ ਹੈ। ਇਸ ਦੇ ਵਿੱਚ ਵੀ ਤੁਸੀਂ ਜਿਵੇਂ ਇਹ ਦੋ ਆ, ਇਸ ਨੂੰ ਅਲੱਗ ਕਰਕੇ ਪ੍ਰੋਪੋਗੇਟ ਕਰ ਸਕਦੇ ਹੋ। ਤੀਸਰਾ ਪਲਾਂਟ ਹੈ ਦੋਸਤੋ ਇਹ ਵਾਲਾ ਸੌਂਗ ਆਫ ਇੰਡੀਆ। ਇਸ ਦੀ ਵੀ ਤੁਸੀਂ ਕਲਮ ਲਗਾ ਸਕਦੇ ਹੋ ਈਜ਼ੀਲੀ, ਉਹ ਵੀ ਲੱਗ ਜਾਂਦੀ ਹੈ ਸੌਂਗ ਆਫ ਇੰਡੀਆ। ਨੈਕਸਟ ਪਲਾਂਟ ਹੈ ਜੋ ਦੋਸਤੋ ਉਹ ਹੈ ਇਹ ਕਰਸੂਲਾ ਦਾ ਪਲਾਂਟ। ਇਸ ਨੂੰ ਓਰੀਜਨਲ ਜੈਡ ਵੀ ਬੋਲਿਆ ਜਾਂਦਾ ਹੈ। ਇਹ ਦੇਖੋ ਇਸ ਤਰ੍ਹਾਂ ਦਾ ਹੁੰਦਾ ਹੈ, ਠੀਕ ਹੈ ਜੀ। ਇਸ ਨੂੰ ਵੀ ਤੁਸੀਂ ਇਸ ਦੀ ਵੀ ਕਲਮ ਈਜ਼ੀਲੀ ਰੇਤਾ ਦੇ ਵਿੱਚ ਗਰੋ ਕਰ ਸਕਦੇ ਹੋ। ਜਿਹੜੀ ਵੀ ਕਲਮ ਤੁਸੀਂ ਲਗਾਣੀ ਹੈ ਉਸ ਦੇ ਵਿੱਚ 80% ਰੇਤਾ ਹੋਣੀ ਚਾਹੀਦੀ ਹੈ ਤੇ 20% ਤੁਹਾਡੇ ਗਾਰਡਨ ਦੀ ਮਿੱਟੀ ਹੋਣੀ ਚਾਹੀਦੀ ਹੈ। ਦੋਸਤੋ ਸਨੇਕ ਪਲਾਂਟ ਵੀ ਤੁਸੀਂ ਈਜ਼ੀਲੀ ਗਰੋ ਕਰ ਸਕਦੇ ਹੋ ਕਟਿੰਗ ਤੋਂ, ਜਾਂ ਉਸ ਨੂੰ ਜੜ੍ਹਾਂ ਤੋਂ ਪ੍ਰੋਪੋਗੇਟ ਕਰ ਸਕਦੇ ਹੋ। ਇਹ ਸਨੇਕ ਪਲਾਂਟ ਹੈ ਦੋਸਤੋ, ਇਹ ਸਿਲੰਡਰਾਈ ਸਨੇਕ ਪਲਾਂਟ ਇਸ ਨੂੰ ਕਹਿੰਦੇ ਹਨ। ਇਸ ਦੇ ਵਿੱਚੋਂ ਇਹ ਦੇਖ ਸਕਦੇ ਹੋ ਤੁਸੀਂ ਨਵੇਂ ਬੇਬੀ ਨਿਕਲ ਰਹੇ ਹਨ। ਇਸ ਨੂੰ ਵੀ ਤੁਸੀਂ ਅਲੱਗ ਕਰ ਸਕਦੇ ਹੋ। ਇਸ ਦੀ ਕੋਸਟ ਥੋੜੀ ਜ਼ਿਆਦਾ ਹੁੰਦੀ ਹੈ ਨਰਸਰੀ ਦੇ ਵਿੱਚ। ਇਹ ਤੁਹਾਨੂੰ 300 ਤੋਂ 400 ਦਾ ਮਿਲੇਗਾ। ਇਹ ਮੈਂ ਨਿਊ ਲਿਆਇਆ ਸੀਗਾ ਜੀ 400 ਦਾ। ਇਸ ਦੇ ਵਿੱਚ ਦੋ ਹੋਰ ਪਲਾਂਟ ਹੈ, ਠੀਕ ਹੈ ਜੀ। ਇਹ ਵੀ ਸਨੇਕ ਪਲਾਂਟ ਹੈ, ਇਸ ਨੂੰ ਵੀ ਤੁਸੀਂ ਪ੍ਰੋਪੋਗੇਟ ਕਰ ਸਕਦੇ ਹੋ। ਹਾਈਬ੍ਰਿਡ ਵਾਲਾ ਸਨੇਕ ਹੈ। ਨੈਕਸਟ ਪਲਾਂਟ ਹੈ ਦੋਸਤੋ ਇਹ ਰਬੜ ਪਲਾਂਟ। ਇਹ ਮੇਰੇ ਕੋਲ ਦੋ ਹੈ, ਇੱਕ ਬਲੈਕ ਦੇ ਵਿੱਚ ਹੈ ਔਰ ਇੱਕ ਗ੍ਰੀਨ ਦੇ ਵਿੱਚ ਹੈ। ਤੁਸੀਂ ਇਸ ਨੂੰ ਵੀ ਈਜ਼ੀਲੀ ਕਟਿੰਗ ਕਰਕੇ ਪ੍ਰੋਪੋਗੇਟ ਕਰ ਸਕਦੇ ਹੋ। ਨੈਕਸਟ ਜੋ ਹੈ ਇਹ ਪੀਸ ਲਿਲੀ ਹੈ। ਪੀਸ ਲਿਲੀ ਨੂੰ ਵੀ ਜਦੋਂ ਤੁਸੀਂ ਰਿਪੋਰਟ ਕਰਦੇ ਹੋ ਉਸ ਨੂੰ ਵੀ ਜੜ੍ਹਾਂ ਤੋਂ ਅਲੱਗ ਕਰਕੇ ਈਜ਼ੀਲੀ ਗਰੋ ਕਰ ਸਕਦੇ ਹੋ। ਨੈਕਸਟ ਪਲਾਂਟ ਦੀ ਗੱਲ ਕਰਾਂ ਤਾਂ ਦੋਸਤੋ ਹੈ ਸਪਾਈਡਰ ਪਲਾਂਟ। ਇਹ ਦੇਖੋ ਤੁਸੀਂ ਮੇਰੇ ਕੋਲ ਕਿੰਨੇ ਸਪਾਈਡਰ ਪਲਾਂਟ ਹਨ। ਦੋਸਤੋ ਇਸ ਦੇ ਵਿੱਚੋਂ ਰਨਰਸ ਨਿਕਲਦੇ ਰਹਿੰਦੇ ਹਨ ਇਸ ਤਰ੍ਹਾਂ ਦੇ ਇਹ ਬਾਅਦ ਵਿੱਚ ਇਹ ਸਨੇਕ ਪਲਾਂਟ ਬੜੇ ਹੋ ਜਾਣਗੇ। ਇਸ ਨੂੰ ਮਿੱਟੀ ਵਿੱਚ ਵੀ ਲਗਾ ਸਕਦੇ ਹੋ ਤੇ ਇਸ ਨੂੰ ਜੜ੍ਹਾਂ ਤੋਂ ਵੀ ਅਲੱਗ ਕਰਕੇ ਤੁਸੀਂ ਈਜ਼ੀਲੀ ਗਰੋ ਕਰ ਸਕਦੇ ਹੋ। ਅਗਲਾ ਜੋ ਪਲਾਂਟ ਹੈ ਉਹ ਹੈ ਇਹ ਬੋਗਨਵੇਲੀਆ। ਤੁਸੀਂ ਦੇਖ ਸਕਦੇ ਹੋ ਇਸ ਦੀ ਮੈਂ ਕਟਿੰਗ ਕੀਤੀ ਹੈ। ਇਸ ਦੀਆਂ ਕਟਿੰਗ ਵੀ ਮੈਂ ਗਰੋ ਕੀਤੀਆਂ ਹਨ, ਤੁਹਾਨੂੰ ਮੈਂ ਦਿਖਾਣਾ ਹੈ ਵੀਡੀਓ ਦੇ ਲਾਸਟ ਦੇ ਵਿੱਚ ਜੋ ਕਟਿੰਗਸ ਮੈਂ ਗਰੋ ਕੀਤੀਆਂ ਹਨ। ਇਹ ਦੇਖੋ ਬੋਗਨਵੇਲੀਆ, ਇਹ ਵੀ ਕਟਿੰਗ ਤੋਂ ਈਜ਼ੀਲੀ ਗਰੋ ਹੋ ਜਾਂਦੀ ਹੈ। ਜੋ ਜਿਸ ਨੂੰ ਨਰਸਰੀ ਤੇ ਤੁਹਾਨੂੰ ਜੈਡ ਪਲਾਂਟ ਕਹਿ ਕੇ ਵੇਚਿਆ ਜਾਂਦਾ ਹੈ, ਇਹ ਜੋ ਛੋਟੇ ਪੱਤੇ ਵਾਲਾ ਹੁੰਦਾ ਹੈ ਐਲੀਫੈਂਟ ਬੁਸ਼, ਇਸ ਨੂੰ ਐਲੀਫੈਂਟ ਬੁਸ਼ ਬੋਲਿਆ ਜਾਂਦਾ ਹੈ। ਇਸ ਨੂੰ ਵੀ ਤੁਸੀਂ ਈਜ਼ੀਲੀ ਗਰੋ ਕਰ ਸਕਦੇ ਹੋ ਕਟਿੰਗ ਤੋਂ। ਈਜ਼ੀਲੀ ਇਹ ਪੱਤੇ ਤੋਂ ਵੀ ਗਰੋ ਹੋ ਸਕਦਾ ਹੈ। ਦੇਖ ਸਕਦੇ ਹੋ ਤੁਸੀਂ ਇਸ ਦਾ ਪੱਤਾ ਵਿੱਚ ਡਿੱਗਦਾ ਹੈ ਇਸ ਦੇ ਪੌਟ ਦੇ, ਤਾਂ ਈਜ਼ੀਲੀ ਇਹ ਗਰੋ ਹੋ ਜਾਂਦੇ ਹਨ। ਇਹ ਦੇਖੋ ਇਹ ਪਲਾਂਟ ਹੈ ਮੇਰਾ, ਇਸ ਦੀਆਂ ਰੂਟਸ ਤੁਹਾਨੂੰ ਦਿਖਾਣਾ ਹੈ ਮੈਂ। ਦੇਖੋ ਇਹ ਦੇਖੋ ਇੱਕ ਪੱਤੇ ਤੋਂ ਇਸ ਦੀਆਂ ਕਿੰਨੀਆਂ ਰੂਟਸ ਨਿਕਲ ਆਈਆਂ ਰੂਟਸ, ਇਹ ਦੇਖੋ, ਠੀਕ ਹੈ ਜੀ। ਨੈਕਸਟ ਜੋ ਪਲਾਂਟ ਹੈ ਤੁਹਾਡਾ ਦੋਸਤੋ ਉਹ ਹੈ ਇਹ ਹਬਿਸਕਸ, ਗੁੜਹਲ ਦਾ। ਇਹ ਜੋ ਹੈ ਇਹ ਇੰਗਲਿਸ਼ ਗੁੜਹਲ ਹੈ ਜੋ ਹਾਈਬ੍ਰਿਡ ਵਾਲੇ। ਇਸ ਨੂੰ ਵੀ ਤੁਸੀਂ ਲਗਾ ਸਕਦੇ ਹੋ ਈਜ਼ੀਲੀ। ਇਹ ਦੇਖੋ ਗੁੜਹਲ, ਇਹ ਵੀ ਗੁੜਹਲ ਹੈ, ਇੰਗਲਿਸ਼ ਗੁੜਹਲ ਹੈ। ਨੈਕਸਟ ਹੈ ਜੋ ਬਹੁਤ ਸੋਹਣਾ ਪਲਾਂਟ ਹੈ ਦੋਸਤੋ ਉਹ ਹੈ ਸ਼ਫਲੇਰਾ ਦਾ ਪਲਾਂਟ ਹੈ। ਇਹ ਦੇਖੋ ਇਸ ਦੇ ਵਿੱਚ ਨਵੀਂ ਸਾਰੇ ਆ ਰਹੇ ਹਨ ਪੱਤੇ, ਲੀਫ। ਦੋਸਤੋ ਇਸ ਨੂੰ ਵੀ ਤੁਸੀਂ ਈਜ਼ੀਲੀ ਗਰੋ ਕਰ ਸਕਦੇ ਹੋ ਕਟਿੰਗ ਤੋਂ। ਇਹ ਬਹੁਤ ਹੀ ਈਜ਼ੀ ਟੂ ਗਰੋ ਪਲਾਂਟ ਹੈ। ਇਹ ਤੁਸੀਂ ਦੇਖ ਸਕਦੇ ਹੋ ਇਹ ਮੈਂ ਕਟਿੰਗ ਤੋਂ ਗਰੋ ਕੀਤਾ ਹੈ। ਜੋ ਗੁੜਹਲ ਹੈ, ਹਬਿਸਕਸ ਹੈ, ਈਜ਼ੀਲੀ ਲੱਗ ਜਾਂਦਾ ਹੈ ਗੁੜਹਲ। ਉਸ ਤੋਂ ਬਾਅਦ ਇਹ ਜੋ ਹੈ ਬੋਗਨਵੇਲੀਆ ਹੈ। ਇਹ ਤੁਸੀਂ ਇੱਕ ਆਂਦੀ ਹੈ ਜੀ ਵੰਡਰਿੰਗ ਯੂ, ਇਹ ਵਾਲੀ ਜੋ ਹੁੰਦੀ ਹੈ, ਇਸ ਨੂੰ ਵੀ ਤੁਸੀਂ ਈਜ਼ੀਲੀ ਇਸ ਤਰ੍ਹਾਂ ਦੇ ਪੱਤਿਆਂ ਵਾਲੀ ਅਗਰ ਤੁਹਾਨੂੰ ਕਿਤੇ ਵੀ ਮਿਲੇ, ਇਸ ਨੂੰ ਤੁਸੀਂ ਈਜ਼ੀਲੀ ਇਸ ਦੀਆਂ ਕਟਿੰਗਸ ਦੇਖੋ ਮੈਂ ਲਗਾਈਆਂ ਹੋਈਆਂ ਵਿੱਚ, ਇਹ ਸਾਰੀਆਂ ਚੱਲ ਪਈਆਂ। ਇਸ ਨੂੰ ਈਜ਼ੀਲੀ ਗਰੋ ਕਰ ਸਕਦੇ ਹੋ ਤੁਸੀਂ। ਇਹ ਦੇਖ ਸਕਦੇ ਹੋ ਤੁਸੀਂ ਵੰਡਰਿੰਗ ਯੂ,
ਇਸ ਤਰ੍ਹਾਂ ਦੀ ਹੁੰਦੀ ਹੈ। ਇਸ ਦੀਆਂ ਵੀ ਇੱਕ ਇੱਕ ਟਾਹਣੀਆਂ ਲੈ ਕੇ, ਕਿਉਂਕਿ ਇਸ ਦੀਆਂ ਟਾਹਣੀਆਂ ਤੇ ਜੜ੍ਹਾਂ ਹੁੰਦੀਆਂ ਨੇ। ਦੇਖੋ, ਇਸ ਨੂੰ ਬਸ ਹਲਕਾ ਮਿੱਟੀ ਉੱਪਰ ਰੱਖ ਦਿਓ ਤੇ ਤੁਹਾਡੀ ਗਰੋ ਹੋ ਜਾਵੇਗੀ। ਨੈਕਸਟ ਜੋ ਹੈ ਦੋਸਤੋ, ਇਹ ਯੂਫੋਰਬੀਆ ਮਿਲੀ ਹੈ। ਇਹ ਡਵਾਰਫ ਵਾਲਾ ਹੈ, ਛੋਟਾ ਫੁੱਲ ਤੇ ਛੋਟੇ ਪੱਤੇ ਹੁੰਦੇ ਹਨ, ਦੇਖ ਸਕਦੇ ਹੋ ਤੁਸੀਂ। ਇਸ ਨੂੰ ਵੀ ਈਜ਼ੀਲੀ ਤੁਸੀਂ ਕਟਿੰਗ ਤੋਂ ਗਰੋ ਕਰ ਸਕਦੇ ਹੋ। ਇਸ ਦੀ ਇੱਕ ਟਾਹਣੀ ਤੁਸੀਂ ਕੱਟ ਲੈਣੀ ਹੈ ਤੇ ਉਸ ਨੂੰ 12 ਘੰਟੇ ਲਈ ਸੁਕਾ ਲੈਣਾ ਹੈ, ਕਿਉਂਕਿ ਇਸ ਦੇ ਵਿੱਚੋਂ ਇੱਕ ਵਾਈਟ ਜਿਹਾ ਸੈਪ ਨਿਕਲਦਾ ਹੈ। ਉਸ ਨੂੰ ਜਦੋਂ ਸੁੱਕ ਜਾਵੇਗੀ ਉਹ, ਤੇ ਇਸ ਨੂੰ ਰੇਤਾ ਦੇ ਵਿੱਚ ਤੁਸੀਂ ਈਜ਼ੀਲੀ ਗਰੋ ਕਰ ਸਕਦੇ ਹੋ। ਅਗਲਾ ਹੈ ਪਰਪਲ ਹਾਰਟ। ਇਸ ਤਰ੍ਹਾਂ ਦਾ ਇਹ ਪਰਪਲ ਕਲਰ ਦੇ ਪੱਤਿਆਂ ਦਾ ਹੁੰਦਾ ਹੈ। ਇਹ ਹੈਂਗਿੰਗ ਬਾਸਕਟ ਵਿੱਚ ਵੀ ਲੱਗ ਜਾਂਦਾ ਹੈ ਦੋਸਤੋ। ਇਸ ਨੂੰ ਵੀ ਤੁਸੀਂ ਈਜ਼ੀਲੀ ਗਰੋ ਕਰ ਸਕਦੇ ਹੋ ਕਟਿੰਗਸ ਤੋਂ। ਇੱਕ ਇਸ ਦੀ ਟਾਹਣੀ ਲੈ ਕੇ ਬਸ ਤੁਸੀਂ ਉਸ ਨੂੰ ਗਰੋ ਕਰ ਦੇਣਾ ਹੈ। ਠੀਕ ਹੈ ਦੋਸਤੋ, ਇਹ ਦੇਖ ਸਕਦੇ ਹੋ ਤੁਸੀਂ, ਇਹ ਪਰਪਲ ਹਾਰਟ ਦਾ ਮੇਰਾ ਪਲਾਂਟ ਸੀ। ਇਹ ਸਰਦੀਆਂ ਦੇ ਕਾਰਨ ਇਸ ਤਰ੍ਹਾਂ ਦਾ ਹੋ ਗਿਆ ਹੈ, ਫਿਰ ਇਸ ਨੂੰ ਮੈਂ ਉਸ ਵਿੱਚ ਲਗਾ ਦਿੱਤਾ ਹੈ। ਨੈਕਸਟ ਜੋ ਹੈ ਦੋਸਤੋ, ਹੈ ਇਹ 10 o'clock ਇਸ ਨੂੰ ਬੋਲਿਆ ਜਾਂਦਾ ਹੈ। ਤੇ ਇਹ ਵੀ ਈਜ਼ੀਲੀ ਕਟਿੰਗਸ ਤੋਂ ਲੱਗ ਜਾਂਦੀ ਹੈ। ਇਸ ਦੇ ਵਿੱਚ ਬਹੁਤ ਸਾਰੇ ਕਲਰ ਮਿਲਦੇ ਹਨ। ਇਸ ਨੂੰ ਵੀ ਤੁਸੀਂ ਗਰੋ ਕਰ ਸਕਦੇ ਹੋ। ਨੈਕਸਟ ਜੋ ਪਲਾਂਟ ਹੈ ਉਹ ਕੋਲੀਅਸ ਦਾ ਪਲਾਂਟ ਹੈ। ਦੇਖੋ ਤੁਸੀਂ, ਇਸ ਦੀ ਵੀ ਤੁਸੀਂ ਇੱਕ ਟਾਹਣੀ ਮੋਰਿਓ ਟਿਪਸ ਤੋਂ ਲੈ ਕੇ ਈਜ਼ੀਲੀ ਗਰੋ ਕਰ ਸਕਦੇ ਹੋ। ਇਹ ਤੁਹਾਡੇ 1-2 ਪਲਾਂਟ ਬਣ ਕੇ ਰੈਡੀ ਹੋ ਜਾਣਗੇ ਨੈਕਸਟ ਸੀਜ਼ਨ ਦੇ ਲਈ। ਨੈਕਸਟ ਜੋ ਪਲਾਂਟ ਹੈ ਦੋਸਤੋ, ਗੁਲਦਾਉਦੀ ਦਾ ਪਲਾਂਟ ਹੈ। ਇਸ ਦੀਆਂ ਵੀਡੀਓਜ਼ ਵੀ ਹੈ ਮੇਰੇ ਚੈਨਲ 'ਤੇ। ਈਜ਼ੀਲੀ ਤੁਸੀਂ ਇਸ ਦੀ ਇੱਕ ਟਾਹਣੀ ਲਗਾ ਸਕਦੇ ਹੋ। ਨੈਕਸਟ ਜੋ ਸੀਜ਼ਨ ਇਸ ਦਾ ਆਵੇਗਾ ਉਸ ਦੇ ਵਿੱਚ ਤੁਹਾਡੇ ਪਲਾਂਟ ਬਣ ਜਾਣਗੇ। ਅਗਰ ਤੁਸੀਂ ਸਕੂਲੈਂਟਸ ਦੀ ਜਾਂ ਕੈਕਟਸ ਦੀ ਕਟਿੰਗ ਗਰੋ ਕਰਨਾ ਚਾਹੁੰਦੇ ਹੋ ਇਸ ਸੀਜ਼ਨ ਦੇ ਵਿੱਚ, ਉਸ ਨੂੰ ਤੁਸੀਂ ਹਲੇ ਰੁਕ ਜਾਓ ਕਰਨੇ ਤੋਂ, ਕਿਉਂਕਿ ਹੁਣ ਗਰਮੀ ਦਾ ਸੀਜ਼ਨ ਆ ਰਿਹਾ ਹੈ ਜਲਦੀ ਦੇ ਨਾਲ। ਤੇ ਗਰਮੀ ਦੇ ਵਿੱਚ ਥੋੜਾ ਕੈਕਟਸ ਤੇ ਸਕੂਲੈਂਟ ਨੂੰ ਪ੍ਰੋਬਲਮ ਹੁੰਦੀ ਹੈ। ਜ਼ਿਆਦਾ ਪਾਣੀ ਪਾਉਣ ਦੇ ਕਾਰਨ ਗਰਮੀਆਂ ਦੇ ਵਿੱਚ ਇਹ ਮਰ ਜਾਂਦੇ ਹਨ। ਤੁਸੀਂ ਇਹ ਦੇਖ ਸਕਦੇ ਹੋ। ਅਗਰ ਤੁਸੀਂ ਪਹਿਲੇ ਤੇ ਗਰੋ ਕੀਤੇ ਹੋਏ ਹੈ ਤੇ ਕੈਕਟਸ ਤੇ ਸਕੂਲੈਂਟ ਨੂੰ ਤੁਸੀਂ ਸ਼ੈਡੀ ਏਰੀਆ ਵਿੱਚ ਰੱਖ ਕੇ ਬਚਾ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ। ਅਗਰ ਦੋਸਤੋ ਇਹ ਵੀਡੀਓ ਮੇਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।